ਆਹ ਮੈਨੂੰ ਮਟਾਉਣੇ ਪੈਣੇ ਆ ਤੇ ਦਾਲ ਬਣਾਉਣੀ ਪੈਣੀ ਆ ਕੋਈ ਨਾ ਆਪਾਂ ਕਿਤੇ ਵੇਖ ਲੈ ਤੂੰ ਉਦੋਂ ਨੂੰ ਤਾਂ ਉਹਨਾਂ ਨੇ ਬਾਹਰ ਕਰ ਦੇਣਾ ਮੈਂ ਕਰਨਾ ਕੋਈ ਨਹੀਂ ਹੁੰਦਾ ਕੋਈ ਨਹੀਂ ਪਹਿਲਾਂ ਤਾਂ ਤੀਸਰੇ ਦੇ ਦਾਂ ਕਰਾਂਗੇ ਦੀ ਲੋੜ ਨਹੀਂ ਰਹਿਣੀ ਜਿੱਥੇ ਦੀ ਮੰਮੀ ਕਹਿੰਦੀ ਕਿ ਮੈਂ ਕਰ ਰਹੀ ਹਾਂ ਉਹ ਆਪਾਂ ਕਰਨਾ ਇਹ ਪਤਾ ਨਹੀਂ ਕੰਮ ਨਹੀਂ ਹੋਣੀ ਦੇਖੋ ਤੂੰ ਕੋਈ ਲੋਕ Thank you.